ਮਨੁੱਖੀ ਇਨਸਾਨ ਆਪਣੀ ਰੋਜ਼ਮਰਾਤੀ ਜ਼ਿੰਦਗੀ 'ਚ ਹੋਣ ਵਾਲੇ ਕੰਮਾਂ ਨੂੰ ਆਸਾਨ ਕਰਨ ਦੇ ਲਈ ਤਕਨੀਕੀ ਮਸ਼ੀਨਾਂ ਦਾ ਸਹਾਰਾ ਲੈ ਰਿਹਾ ਹੈ, ਜੋ ਕਿਤੇ ਨਾ ਕਿਤੇ ਸਾਡੀ ਸਿਹਤ ਅਤੇ ਸਾਡੇ ਲਈ ਖਤਰਨਾਕ ਸਾਬਿਤ ਹੋ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਪਟਿਆਲਾ ਦੀ ਅਰਬਨ ਸਟੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਘਰ ਵਿੱਚ ਕੱਪੜੇ ਧੋਣ ਵਾਲੀ ਹਾਇਰ ਕੰਪਨੀ ਦੀ ਵਾਸ਼ਿੰਗ ਮਸ਼ੀਨ ਵਿੱਚ ਬਲਾਸਟ ਹੋ ਗਿਆ। ਇਹ ਬਲਾਸਟ ਇੰਨਾ ਖਤਰਨਾਕ ਸੀ ਕਿ ਬਲਾਸਟ ਦੇ ਦੌਰਾਨ ਮਸ਼ੀਨ ਦੇ ਪਰਖੱਚੇ ਉੱਡ ਗਏ ਅਤੇ ਜਿਸ ਪਲੱਗ ਵਿੱਚ ਮਸ਼ੀਨ ਦਾ ਪਲੱਗ ਲਗਾਇਆ ਗਿਆ ਸੀ, ਉਹ ਪਲੱਗ ਵੀ ਪੂਰੀ ਤਰ੍ਹਾਂ ਖੁੱਲ ਗਿਆ। ਹਾਲਾਂਕਿ ਇਸ ਹਾਦਸੇ ਦੌਰਾਨ ਗਨੀਮਤ ਇਹ ਰਹੀ ਕਿ ਕੋਈ ਵੀ ਪਰਿਵਾਰਕ ਮੈਂਬਰ ਮਸ਼ੀਨ ਦੇ ਨੇੜੇ ਨਹੀਂ ਸੀ, ਜਿਸ ਕਰਕੇ ਕੋਈ ਵੀ ਵੱਡਾ ਹਾਦਸਾ ਹੋਣੋਂ ਟਲ ਗਿਆ। ਹਾਇਰ ਕੰਪਨੀ ਇੰਨੀ ਮਸ਼ਹੂਰ ਵਰਲਡ ਲੈਵਲ ਤੇ ਕੰਪਨੀ ਹੈ ਔਰ ਇਹਨਾਂ ਦੇ ਜਿਹੜਾ ਵੀ ਬੜੀ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਇਹ ਤਾਂ ਸਾਡਾ ਓਪਨ ਏਰੀਆ 'ਚ ਚਲੋ ਬਚਾਅ ਹੋ ਗਿਆ, ਅਗਰ ਕੰਜਸਟਡ ਏਰੀਆ 'ਚ ਹੁੰਦਾ ਤੇ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਸੀ। ਔਰ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਸਾਡੀ ਜਿਹੜੀ ਰਿਪਲੇਸ ਕਰਾਈ ਜਾਏ ਇਹ ਮਸ਼ੀਨ ਔਰ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਮੇਰੇ 9:30 ਵਜੇ ਮੇਰੀ ਡਾਕਟਰ ਇਨ-ਲਾ ਵਾਸ਼ਿੰਗ ਮਸ਼ੀਨ ਚਲਾ ਰਹੇ ਸੀ ਤੇ ਸਾਰੇ ਕੱਪੜੇ ਇਹਦੇ 'ਚ ਭਰਤੇ ਤੇ ਉਸ ਤੋਂ ਬਾਅਦ ਇਹਨਾਂ ਨੇ ਚਲਾਇਆ ਡਰਾਇਰ ਚਲਾਇਆ ਜਦ ਤੇ ਮੇਰੇ ਡਾਕਟਰ ਇਨ-ਲਾ ਇਸ ਸਾਈਡ ਤੇ ਖੜੇ ਸੀ ਦੂਸਰੀ ਸਾਈਡ ਔਰ ਇੱਕਦਮ ਬਹੁਤ ਭਾਰੀ ਬਲਾਸਟ ਹੋਇਆ, ਜਿਹੜਾ ਕਿ ਸਾਡੇ ਨੇਬਰ ਵੀ ਆ ਗਏ ਵੀ ਸਾਰੇ ਆਵਾਜ਼ ਸੁਣ ਕੇ ਬਹੁਤ ਜ਼ਿਆਦਾ ਖਤਰਨਾਕ ਸੀ ਉਹ। ਮੈਂ ਦੂਸਰੇ ਕਮਰੇ ਤੋਂ ਭੱਜਿਆ, ਇੱਕਦਮ ਲਾਈਟਾਂ ਸਵਿਚ ਆਫ ਕੀਤੇ ਸੀ ਮੇਨ ਸਵਿਚ ਔਰ ਇਹ ਬਲਾਸਟ ਦੇਖਿਆ ਵੀ ਇੰਨੀ ਤੇਜ਼ ਇੰਨੀ ਦੂਰ ਤੱਕ ਗਿਆ ਸਮਾਨ। ਔਰ ਕਿਸੇ ਨੂੰ ਵੀ ਅਗਰ ਬਾਈ ਚਾਂਸ ਕੋਈ ਬੱਚਾ ਸਾਡਾ ਡਾਕਟਰ ਇਨ-ਲਾ ਇਸ ਸਾਈਡ ਤੇ ਹੁੰਦੇ, ਉਹਦੀ ਲੱਤ ਬਾਂਹ ਕਿਤੇ ਵੀ ਵੱਜ ਸਕਦੀ ਸੀ, ਪੇਟ 'ਚ ਸਿਰ ਤੇ ਵੀ ਬੜੀ ਮੁਸ਼ਕਲ ਜ਼ਿੰਦਗੀ ਬਚੀ ਵੀ। ਫਿਰ ਐਡੀ ਵੱਡੀ ਕੰਪਨੀ ਹਾਇਰ ਕੰਪਨੀ ਉਲਟਾ ਆ ਕੇ ਕਹਿੰਦੇ ਨੇ ਵਿਜ਼ਿਟ ਫੀਸ ਦਿਓ, ਵੀ ਇਹਦੇ ਚਾਰਜ ਹੀ ਦਿਓ ਸਾਨੂੰ, ਵੀ ਵਿਜ਼ਿਟ ਕਰਨ ਦੇ, ਵੀ ਕੋਈ ਕੰਮ ਨਹੀਂ ਕੀਤਾ ਤੇ ਕਹਿੰਦੇ ਵਿਜ਼ਿਟ ਦੇ ਚਾਰਜ ਹੀ ਦਿਓ। ਤੇ ਪੌਣੇ 3 ਸਾਲ ਹੋਏ ਨੇ ਸਿਰਫ ਖਰੀਦੀ ਨੂੰ, ਤੇ ਹਾਲਾਂਕਿ 3 ਸਾਲ ਦੀ ਵਾਰੰਟੀ ਦਿੱਤੀ ਸੀ ਜਦੋਂ ਲਿਆ, ਵੀ ਬਿੱਲ ਮੇਰੇ ਕੋਲ ਹੈ, ਬਿਲਕੁਲ ਜੈਨੂਇਨ ਕੰਮ ਹੈ ਔਰ ਕੋਈ ਸੁਣਵਾਈ ਨਹੀਂ ਹੋ ਰਹੀ। ਸਟਾਰ ਕੈਨੇਡਾ ਟੀਵੀ ਲਈ ਪਟਿਆਲਾ ਤੋਂ ਬਲਜੀਤ ਬੇਦੀ ਦੀ ਰਿਪੋਰਟ।